वाहेगुरु जी का खालसा, वाहेगुरु जी की फतेह। अवर वॉलंटियर्स फ्रॉम यूनाइटेड सिक्स हैड लेफ्ट अ फ्यू डेज बैक फ्रॉम शिलोंग टू मणिपुर एज सम ऑफ द एनजीओज हैड आस्क्ड फॉर सम रिलीफ फ्रॉम अस। द रिलीफ वाज फॉर मेडिसिंस, for rations, for daily necessities. So our team went and carried out this operation. So they took the whole truck of rations along with them with medicines and they moved to Manipur. The journey to Manipur from Shillong by road, because the roads are in a very bad shape all around the place, so it takes minimum 4 to 5 days of traveling. So I would not recommend people to go, every person to be going there personally, as the situations also are not suitable for the public. There is a lot of curfew, there's a lot of firing going on there. Once our team, they moved loading the trucks and going towards Manipur, on the way of the journey, the truck toppled down because of a landslide area. I was so shocked to see that. Even in the late night when this accident happened, local people came out for support and they extended their wholehearted support. The women, the children and the men, they worked hours together to see to that all the ration, all the bags of rice and dals and bags and every medicines, whatever we had carried in the truck, taken from that narrow, and they put them back on the road. After that, we had another one truck and then moved towards Manipur. After reaching Manipur, we could see the whole situation, ground situation there personally. On the day of our arrival also, there were number of gunshots firing all the place. And even we heard that one person of the local tribes were killed in that incident on that date. All these things were so painful when we see the children of the community of who are having good houses, now staying in refugee camps, leaving their education, leaving their basic facilities, what they were having in their lifetime. So it was a very painful situation. We people, whoever is seeing this video, it is an appeal to all of you that there is a big necessity for them there. They need medicines, they need rations, they need daily rations there. Because the camp where we have approached and where we delivered our rations, there are 7,500 people staying there in a small zone of area, in one small zone. So their request has, they need ambulances, they need medicines. We have a big list of medicines what we need to supply to them, and they need rations on a daily basis. They need potatoes, they need onions, they need basic vegetables to survive them. So this request, people whoever is listening to this video, kindly support this cause because it is a need of the hour. Today they are in need, tomorrow we could also be in one of this similar kind of situations. So it is our basic duty to approach and reach and provide them this help. वाहेगुरु जी का खालसा, वाहेगुरु जी की फतेह। वाहेगुरु जी का खालसा, वाहेगुरु जी की फतेह। तुसी देख रहे हो TV84 ते मैं सुखविंदर सिंह हाजिर हाँ द फॉल्ट लाइन्स प्रोग्राम लैके। भारत दे विच लगातार जिहड़ी स्थिति आ उह गंभीर बनती जा रही आ। दुनिया दे वड्डे विद्वान इस गल लई फिक्रमंद ने कि दुनिया दी वड्डी आबादी वाले इस मुल्क दे विच कोई वड्डा नसलघात होण जा रहा है, कोई वड्डी नसलकुशी होण जा रही आ, जिहदे बारे जेनोसाइड वॉच दे जिहड़े फाउंडर प्रेजिडेंट ने उह 2022 दे विच उहनां ने इह गल कही सी कि भारत के जिहड़ी नसलकुशी आ खास तौर पर मुसलमाना की उसते होने दी बहुत ज़्यादा संभावनावां बनिया हुई ने। असीं देख रहे हैं कि हालात की बन रहे हैं। मणिपुर के जिथे आदिवासी जिहड़े कूकी ईसाई लोग ने उन्हां दे उत्ते एक पूरा नस्ली हमला किया जा रहा है, जिन्हों की दुनिया ने कहा कि स्टेट स्पोंसर्ड जिहड़ी वायलेंस आ उत्थे हो रही है, जिहदे विच खास तौर पर कूकी औरतां नूं जुल्म दा शिकार बनाया जा रहा है, रेप नूं एक वैपन वांग यूज किया जा रहा। इस तों अलावा जे बीते कल देखना होवे तां दो वड्डियां घटनावां वापरियां, जिथे इंडियन रेलवे दे एक हिंदू गार्ड ने
ਆਪਣੇ ਹੀ ਇੱਕ ਕੋਲੀਗ ਜੋ ਕਿ ਟ੍ਰਾਈਬਲ ਕਮਿਊਨਿਟੀ ਤੋਂ ਸੀ ਅਤੇ ਤਿੰਨ ਹੋਰ ਮੁਸਲਮਾਨ ਯਾਤਰੀਆਂ ਨੂੰ ਰੇਲ ਗੱਡੀ ਦੇ ਵਿੱਚ ਹੀ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਤੇ ਉਸ ਦੀ ਵੀਡੀਓ ਜੋ ਵਾਇਰਲ ਹੋਈ ਆ ਉਸ ਦੇ ਵਿੱਚ ਉਹ ਕਹਿ ਰਿਹਾ ਹੈ ਕਤਲ ਕਰਨ ਤੋਂ ਬਾਅਦ ਕਿ ਜੇ ਭਾਰਤ ਦੇ ਵਿੱਚ ਰਹਿਣਾ ਆ ਤਾਂ ਵੋਟ ਮੋਦੀ ਅਤੇ ਯੋਗੀ ਨੂੰ ਹੀ ਪਾਉਣੀ ਪਵੇਗੀ ਤੇ ਇਸ ਤੋਂ ਇਲਾਵਾ ਹਰਿਆਣਾ ਦੇ ਨੂਹ ਦੇ ਵਿੱਚ ਜਿਸ ਤਰ੍ਹਾਂ ਹਿੰਦੁੱਤਵੀ ਜਿਹੜੀਆਂ ਵਾਇਲੈਂਟ ਆਰਗਨਾਈਜੇਸ਼ਨਸ ਨੇ ਉਹਨਾਂ ਦਾ ਜਿਹੜਾ ਇੱਕ ਉਹਨਾਂ ਦੀ ਰੈਲੀ ਸੀ ਉਸ ਦੌਰਾਨ ਹਿੰਸਾ ਹੋਈ ਆ ਜਿਸ ਤਰ੍ਹਾਂ ਵਾਇਲੈਂਟ ਕਲੈਸ਼ ਹੋਇਆ ਆ ਨੂਹ ਦੇ ਵਿੱਚ ਤੇ ਉਸ ਤੋਂ ਬਾਅਦ ਗੁੜਗਾਉਂ ਤੇ ਹੋਰ ਥਾਵਾਂ ਦੇ ਉੱਤੇ ਹਰਿਆਣਾ ਦੇ ਵਿੱਚ ਮੁਸਲਮਾਨਾਂ ਦੀਆਂ ਮਸਜਿਦਾਂ ਨੂੰ ਸਾੜਿਆ ਗਿਆ ਮੌਲਵੀ ਨੂੰ ਕਤਲ ਕੀਤਾ ਗਿਆ ਤੇ ਲਗਾਤਾਰ ਭਾਰਤ ਦੇ ਵਿੱਚ ਘੱਟ ਗਿਣਤੀਆਂ ਦੇ ਉੱਤੇ ਇਸ ਤਰ੍ਹਾਂ ਦੇ ਹਮਲਿਆਂ ਦੀਆਂ ਜਿਹੜੀਆਂ ਘਟਨਾਵਾਂ ਨੇ ਉਹ ਵਾਪਰ ਰਹੀਆਂ ਨੇ ਤੇਜ਼ ਹੋ ਰਹੀਆਂ ਨੇ ਤੇ ਅਗਲੇ ਸਾਲ ਭਾਰਤ ਦੇ ਵਿੱਚ ਲੋਕ ਸਭਾ ਚੋਣਾਂ ਨੇ ਤੇ ਭਾਰਤ ਦਾ ਇਤਿਹਾਸ ਆ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਇੱਥੇ ਕਿਸੇ ਨਾ ਕਿਸੇ ਘੱਟ ਗਿਣਤੀ ਨੂੰ ਜਿਹੜਾ ਆ ਉਹ ਜ਼ਰੂਰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਪੋਲਰਾਈਜੇਸ਼ਨ ਕਰਨ ਦੇ ਲਈ ਤਾਂ ਕਿ ਜਿਹੜੀ ਬਹੁ ਗਿਣਤੀ ਕਮਿਊਨਿਟੀ ਆ ਉਹਦੀਆਂ ਵੋਟਸ ਹਾਸਲ ਕੀਤੀਆਂ ਜਾ ਸਕਣ ਤੇ ਅੱਜ ਦੇ ਦੌਰ ਦੇ ਵਿੱਚ ਜਦੋਂ ਭਾਰਤ ਦੇ ਵਿੱਚ ਇੱਕ ਜਿਹਨੂੰ ਕੱਟੜ ਜਮਾਤ ਕਿਹਾ ਜਾਂਦਾ ਆ ਹਿੰਦੁੱਤਵੀ ਜਮਾਤ ਕਿਹਾ ਜਾਂਦਾ ਰੂਲ ਕਰ ਰਹੀ ਆ ਤਾਂ ਪੋਸੀਬਿਲਿਟੀ ਆ ਕਿ ਮਾਈਨੋਰਿਟੀ ਕਮਿਊਨਿਟੀਜ਼ ਦੇ ਉੱਤੇ ਵੱਡੇ ਅਟੈਕ ਹੋਣ ਦੀਆਂ ਸੰਭਾਵਨਾਵਾਂ ਨੇ ਤੇ ਜਦੋਂ ਇਸ ਤਰ੍ਹਾਂ ਦੇ ਜਿਹੜੇ ਸਿਚੁਏਸ਼ਨ ਹੋਵੇ ਜਿੱਥੇ ਕਨਫਲਿਕਟ ਹੋਵੇ ਹਿਊਮੈਨੀਟੇਰੀਅਨ ਕ੍ਰਾਈਸਿਸ ਹੋਵੇ ਤਾਂ ਉੱਥੇ ਜਿਹੜੀਆਂ ਹਿਊਮੈਨੀਟੇਰੀਅਨ ਹੈਲਪ ਦੇ ਲਈ ਆਰਗਨਾਈਜੇਸ਼ਨਸ ਨੇ ਉਹਨਾਂ ਦੀ ਅਹਿਮੀਅਤ ਬਹੁਤ ਵੱਧ ਜਾਂਦੀ ਆ ਤੇ ਲਗਾਤਾਰ ਜਿਹੜੀਆਂ ਸਿੱਖ ਜਥੇਬੰਦੀਆਂ ਸਿੱਖ ਆਰਗਨਾਈਜੇਸ਼ਨਸ ਨੇ ਉਹ ਸਾਰੀ ਦੁਨੀਆ ਦੇ ਵਿੱਚ ਹੀ ਜਿਹੜਾ ਸਿੱਖੀ ਦਾ ਸਿਧਾਂਤ ਆ ਸਰਬੱਤ ਦੇ ਭਲੇ ਦਾ ਉਸ ਨੂੰ ਲੈ ਕੇ ਚੱਲਦਿਆਂ ਹੋਇਆਂ ਜਿਹੜੇ ਪੀੜਤ ਨੇ ਮਜ਼ਲੂਮ ਲੋਕ ਨੇ ਜਿਹੜੀਆਂ ਮਜ਼ਲੂਮ ਕੌਮਾਂ ਨੇ ਉਹਨਾਂ ਦੀ ਮਦਦ ਕਰਨ ਲਈ ਤਤਪਰ ਰਹਿੰਦੀਆਂ ਨੇ ਤੇ ਅੱਜ ਵੀ ਅਸੀਂ ਆਪਣੇ ਇਸ ਪ੍ਰੋਗਰਾਮ ਦੇ ਵਿੱਚ ਸਿੱਖਾਂ ਦੀ ਯੂਨਾਈਟਿਡ ਸਿੱਖ ਸੰਸਥਾ ਜਿਹੜੀ ਆ ਜਿਹੜੀ ਕਿ ਹਿਊਮੈਨੀਟੇਰੀਅਨ ਏਡ ਦਾ ਕੰਮ ਕਰਦੀ ਆ ਤੇ ਉਹਨਾਂ ਦੇ ਜਿਹੜੇ ਇੰਡੀਆ ਦੇ ਰਿਪ੍ਰੈਜੈਂਟੇਟਿਵ ਨੇ ਮੋਹਿੰਦਰਜੀਤ ਸਿੰਘ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਜਿਹੜੀ ਯੂਨਾਈਟਿਡ ਸਿੱਖ ਸੰਸਥਾ ਆ ਜਿਸ ਵੱਲੋਂ ਮਨੀਪੁਰ ਦੇ ਵਿੱਚ ਵੀ ਹੈਲਪ ਕੀਤੀ ਗਈ ਆ ਕੂਕੀ ਕਮਿਊਨਿਟੀ ਦੀ ਅਪੀਲ ਦੇ ਉੱਤੇ ਤੇ ਹੋਰ ਵੀ ਚਾਹੇ ਉਹ ਪੰਜਾਬ ਦੇ ਵਿੱਚ ਫਲੱਡਸ ਦੀ ਗੱਲ ਹੋਵੇ ਜਾਂ ਹੋਰ ਥਾਵਾਂ ਦੇ ਉੱਤੇ ਜਿਹੜੀ ਹੈਲਪ ਆ ਉਹ ਲਗਾਤਾਰ ਕਨਫਲਿਕਟ ਜਿਹੜੇ ਜ਼ੋਨਸ ਹੁੰਦੇ ਨੇ ਉਹਦੇ ਵਿੱਚ ਕਰਦੇ ਰਹਿੰਦੇ ਨੇ ਤੇ ਉਹਨਾਂ ਤੋਂ ਗਰਾਊਂਡ ਸਿਚੁਏਸ਼ਨ ਜਾਣਨ ਦੀ ਵੀ ਕੋਸ਼ਿਸ਼ ਕਰਦੇ ਆ ਮਨੀਪੁਰ ਦੇ ਵਿੱਚ ਤੇ ਉਹਨਾਂ ਦੀ ਤਿਆਰੀ ਕੀ ਆ ਖਾਸ ਤੌਰ ਤੇ ਇੰਡੀਆ ਦੇ ਵਿੱਚ ਜਿਹੜੇ ਹਿਊਮੈਨੀਟੇਰੀਅਨ ਕ੍ਰਾਈਸਿਸ ਬਣਨ ਦੀਆਂ ਸੰਭਾਵਨਾਵਾਂ ਨੇ ਉਸ ਨੂੰ ਲੈ ਕੇ ਤੇ ਮੈਂ ਮਹਿੰਦਰਜੀਤ ਸਿੰਘ ਜੀ ਹੋਰਾਂ ਨੂੰ ਆਪਣੇ ਪ੍ਰੋਗਰਾਮ ਤੇ ਜੀ ਆਇਆਂ ਨੂੰ ਕਹਿੰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਭਾਜੀ ਸਭ ਤੋਂ ਪਹਿਲਾਂ ਤਾਂ ਜੀ ਤੁਹਾਨੂੰ ਜੀ ਆਇਆਂ ਨੂੰ ਤੇ ਮੈਂ ਤੁਹਾਨੂੰ ਇਹੀ ਪੁੱਛਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਸਾਨੂੰ ਇਹ ਜਾਣਕਾਰੀ ਦਿਓ ਤੁਹਾਡੀ ਟੀਮ ਜੋ ਮਨੀਪੁਰ ਗਈ ਸੀ ਕਿਉਂਕਿ ਗਰਾਊਂਡ ਸਿਚੁਏਸ਼ਨ ਜਿਹੜੀ ਆ ਉਹ ਸਾਡੇ ਤੱਕ ਵੀ ਜ਼ਿਆਦਾ ਜਿਹੜੇ ਆ ਅਦਰ ਸੋਰਸਿਸ ਤੋਂ ਹੀ ਪਹੁੰਚ ਰਹੀ ਆ ਤੇ ਤੁਸੀਂ ਉੱਥੇ ਹੈਲਪ ਲੈ ਕੇ ਗਏ ਸੀ ਯੂਨਾਈਟਿਡ ਸਿੱਖਸ ਵੱਲੋਂ ਤੇ ਕੀ ਉੱਥੇ ਗਰਾਊਂਡ ਸਿਚੁਏਸ਼ਨ ਆ ਤੇ ਕਿਸ ਤਰ੍ਹਾਂ ਦੀ ਜਿਹੜੀ ਹੈਲਪ ਆ ਯੂਨਾਈਟਿਡ ਸਿੱਖਸ ਵੱਲੋਂ ਮਨੀਪੁਰ ਦੇ ਵਿੱਚ ਕੀਤੀ ਗਈ ਆ ਜਿਹੜੀ ਪ੍ਰੈਜ਼ੈਂਟ ਗਰਾਊਂਡ ਸਿਚੁਏਸ਼ਨ ਮਨੀਪੁਰ ਵਿੱਚ ਹੈਗਾ ਬਹੁਤ ਟੈਂਸ ਹੈਗੀ ਜਦੋਂ ਸਾਡੇ ਵੀਰ ਉੱਥੇ ਰਸਦ ਲੈ ਕੇ ਪਹੁੰਚੇ ਟਰੱਕ ਭਰ ਕੇ ਅਸੀਂ ਉੱਥੋਂ ਲੈ ਕੇ ਨਿਕਲੇ ਸ਼ਿਲੋਂਗ ਤੋਂ ਜਦੋਂ ਸਾਡੇ ਸਿੰਘ ਨਿਕਲੇ ਸਨ ਟਰੱਕ ਭਰ ਕੇ ਰਸਦ ਜਿਹਦੇ 'ਚ ਰਾਸ਼ਨ ਸੀਗੀ ਚਾਵਲ ਸਨ ਦਾਲਾਂ ਸਨ ਤੇਲ ਸਨ ਅਤੇ ਬਹੁਤ ਸਾਰੀ ਦਵਾਈਆਂ ਦਾ ਲਿਸਟ ਉਹਨਾਂ ਨੇ ਪੁਕਾਰ ਕੀਤੀ ਸੀਗੀ ਯੂਨਾਈਟਿਡ ਸਿੱਖਸ ਕੋਲ ਉਹਨਾਂ ਨੇ ਰਿਕੁਐਸਟ ਕੀਤੀ ਸੀਗੀ ਕਿ ਸਾਨੂੰ ਸਪੋਰਟ ਕਰੋ ਜਦੋਂ ਬੜੇ ਔਖੇ ਪੈਂਡੇ ਕੱਢ ਕੇ ਤੁਹਾਨੂੰ ਪਤਾ ਕਿ ਸ਼ਿਲੋਂਗ ਤੋਂ ਤਕਰੀਬਨ ਰਾਹ ਬਹੁਤ ਜ਼ਿਆਦਾ ਖਰਾਬ ਹੋਣ ਦੇ ਕਰਕੇ ਰਸਤੇ ਸਾਰੇ ਟੁੱਟੇ ਹੋਏ ਨੇ ਸਪੈਸ਼ਲੀ ਜਿਹੜਾ ਡੇਂਜਰਸ ਰੂਟਸ ਦੇ ਵਿੱਚੋਂ ਨਿਕਲਦੇ ਹੋਏ ਵੀ ਤਾਂ ਵੀ ਸਾਡੇ ਸਿੰਘ ਉੱਥੋਂ ਰਸਦ ਲੈ ਕੇ ਪਹੁੰਚੇ ਜਦੋਂ 5 ਦਿਨ ਦੇ ਸਫ਼ਰ ਤੋਂ ਬਾਅਦ ਜਦੋਂ ਪਹੁੰਚੇ ਤਦ ਇਹ ਦੇਖਿਆ ਕਿ ਸਿਚੁਏਸ਼ਨ ਬਹੁਤ ਹੀ ਜ਼ਿਆਦਾ ਗੰਭੀਰ ਸੀ ਜਿਸ ਦਿਨ ਉੱਥੇ ਸਿੰਘ ਸਾਡੇ ਪਹੁੰਚੇ ਸਨ ਰਾਤ ਨੂੰ ਅਗਲੇ ਦਿਨ ਸਵੇਰੇ ਹੀ ਫਾਇਰਿੰਗ ਹੋਈ ਬੜੀ ਘਮਾਸਾਨ ਲੜਾਈ ਹੋਈ ਉਸਦੇ ਵਿੱਚ ਉਹਨਾਂ ਦਾ ਕੁਕੀ ਟ੍ਰਾਈਬਲਸ ਦੇ ਵਿੱਚੋਂ ਇੱਕ ਬੰਦੇ ਦੀ ਵੀ ਉੱਥੇ ਮੌਤ ਹੋਈ ਹੈ ਤੇ ਉਹਨਾਂ ਨੇ ਉੱਥੇ ਸਾਰੀਆਂ ਲਾਸ਼ਾਂ ਨੂੰ ਸਾਂਭ ਕੇ ਰੱਖਿਆ ਪਿਆ ਉਹਨਾਂ ਨੇ ਕਾਫ਼ੀ ਗੰਭੀਰਤਾ ਦੇ ਵਿੱਚ ਉਹਨਾਂ ਨੇ ਇੱਕ ਪ੍ਰਣ ਕੀਤਾ ਪਿਆ ਕਿ ਅਸੀਂ ਇਹ ਲਾਸ਼ਾਂ ਨੂੰ ਅਸੀਂ ਦਫਨਾਵਾਂਗੇ ਵੀ ਨਹੀਂ ਜਦ ਤੱਕ ਸਾਨੂੰ ਨਿਆਏ ਨਾ ਮਿਲ ਜਾਏ ਸੋ ਸਥਿਤੀ ਡਰਦੀ ਹੈਗੀ ਸਾਰੀਆਂ ਦੁਕਾਨਾਂ ਸਭ ਕੁਛ ਬੰਦ ਮਾਰਕੀਟ ਬੰਦ ਹੁੰਦੀ ਹੈ ਕੋਈ ਹਫ਼ਤੇ 'ਚ 1 ਜਾਂ 2 ਦਿਨ ਇਸ ਤਰ੍ਹਾਂ ਅਲਟਰਨੇਟਿਵ ਜਾਂ ਸੈਕਿੰਡ ਡੇ 'ਤੇ ਜਿਸ ਤਰ੍ਹਾਂ ਅਗਰ ਮਾਹੌਲ ਸ਼ਾਂਤ ਹੁੰਦਾ ਥੋੜ੍ਹੀ ਬਹੁਤੀਆਂ ਚੂਰਾ ਚੰਦਪੁਰੀ 'ਚ ਦੁਕਾਨਾਂ ਖੁੱਲ੍ਹਦੀਆਂ
तो बच्चे भी सहमे हुए दो दो तीन तीन महीने तो स्कूल छड़ के अपने रिलीफ कैंपा में बैठे ते सारे अपने कोठियां माड़ियां छड़ के एक एक छोटे छोटे कमरे च दो दो परिवार तीन तीन परिवार इकट्ठे होके उत्थे गुजरन करन दा कोशिश कर रहे हैं जी। हाँ जी ਮਹਿੰਦਰ ਜੀਤ ਸਿੰਘ ਜੀ, ਜਿਹੜੇ ਲਗਾਤਾਰ ਇਸ ਤਰ੍ਹਾਂ ਦੇ ਕਨਫਲਿਕਟ ਜ਼ੋਨਸ ਹੁੰਦੇ ਨੇ, ਤੁਸੀਂ ਇੱਥੇ ਮਤਲਬ ਯੂਨਾਈਟਿਡ ਸਟੇਟਸ ਨੇ ਯੂਕਰੇਨ ਦੇ ਵਿੱਚ ਵੀ ਹੈਲਪ ਕੀਤੀ ਆ, ਤੇ ਤੁਸੀਂ ਵੱਖ-ਵੱਖ ਥਾਵਾਂ ਦੇ ਉੱਤੇ ਹੈਲਪ ਕਰਦੇ ਹੋ, ਕਿਹੋ ਜੀਆਂ ਸਮੱਸਿਆਵਾਂ ਜਿਹੜੀਆਂ ਨੇ ਖਾਸ ਤੌਰ ਤੇ ਇੰਡੀਆ ਦੇ ਵਿੱਚ, ਜੇ ਆਪਾਂ ਦੇਖਣਾ ਹੋਵੇ ਜੋ ਤੁਸੀਂ ਕਨਫਲਿਕਟ ਜ਼ੋਨਸ ਦੇ ਵਿੱਚ ਜਾਂਦੇ ਹੋ, ਤਾਂ ਕਿਹੋ ਜੀਆਂ ਸਮੱਸਿਆਵਾਂ ਦਾ ਤੁਹਾਨੂੰ ਸਾਹਮਣਾ ਕਰਨਾ ਪੈਂਦਾ ਹੈ ਹੈਲਪ ਕਰਨ ਦੇ ਲਈ? ਇਹ ਜਿਹੜੀ ਵੀ ਸਾਨੂੰ ਸਭ ਤੋਂ ਪਹਿਲਾਂ ਦੇਖਣਾ ਹੁੰਦਾ ਹੈ ਵਾਹਿਗੁਰੂ ਕੀ ਸਾਨੂੰ ਸੇਫਟੀ ਆਫ ਆਪਣੇ ਵਾਲੰਟੀਅਰਸ ਦੀ, ਜਿਹੜੇ ਆਪਣੇ ਵੀਰ ਉੱਥੇ ਆਪਣਾ ਘਰ ਬਾਰ ਛੱਡ ਕੇ ਸੇਵਾਵਾਂ ਤੇ ਲੱਗੇ ਨੇ। ਹੁਣ ਜਿਹੜੇ ਵੀਰ 10 ਦਿਨਾਂ ਤੋਂ ਮਤਲਬ 5 ਦਿਨ ਜਾਣ ਨੂੰ ਤੇ 5 ਦਿਨ ਆਉਣ ਨੂੰ ਲੱਗੇ, ਉਹਨਾਂ ਨੂੰ ਰਸਤੇ 'ਚ ਪੂਰੀ ਸੇਫਟੀ ਦਾ ਡਰ ਸੀਗਾ। ਸਾਨੂੰ ਉਹ ਚੀਜ਼ਾਂ ਤੋਂ ਮਤਲਬ ਕਿਉਂਕਿ ਜਾਨ ਤੇ ਉਹਨਾਂ ਦੀ ਵੀ ਹੈ, ਸਾਡੇ ਵੀਰਾਂ ਦੀ ਵੀ ਹੈਗੀ। ਜਸਟ ਟੂ ਡਿਸਕਨੈਕਟ। ਸੋ ਸਾਡੇ ਵੀਰਾਂ ਦੀ ਵੀ ਸੇਫਟੀ ਦਾ ਦੇਖਣ ਦਾ ਬਹੁਤ ਜ਼ਰੂਰੀ ਹੋ ਜਾਂਦਾ ਹੈ। ਤੇ ਉੱਥੇ ਜਦੋਂ ਗੋਲੀਬਾਰੀ ਚੱਲਦੀ ਪਈ ਹੈ ਸਾਰਾ ਕੁਝ, ਪਰ ਜਿਹੜੇ ਲੋਕਲ ਟ੍ਰਾਈਬਲ ਸਨ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀਗਾ, ਸਾਨੂੰ ਲੋਕਲ ਸਪੋਰਟ ਬਹੁਤ ਜ਼ਰੂਰੀ ਹੁੰਦੀ ਹੈ। ਈਵਨ ਇੰਟਰਨ ਜਦੋਂ ਅਸੀਂ ਟਰੱਕ ਲੈ ਕੇ ਗਏ ਆ, ਉਹ ਮੈਂ ਆਪਣੇ ਪਹਿਲੇ ਵੀਡੀਓ ਵਿੱਚ ਵੀ ਸ਼ੇਅਰ ਕੀਤਾ ਹੈ ਕਿ ਟਰੱਕ ਸਾਡਾ ਰਾਤ ਦਾ, ਅਸੀਂ ਦਿਨ ਰਾਤ ਸਫ਼ਰ ਕਰਕੇ ਸਾਡੀ ਕੋਸ਼ਿਸ਼ ਇਹ ਸੀਗੀ ਕਿ ਛੇਤੀ ਤੋਂ ਛੇਤੀ ਰਿਲੀਫ ਪਹੁੰਚੀ ਜਾਵੇ। ਸੋ ਰਾਤ ਦੇ 1:30 ਵਜੇ 2 ਵਜੇ ਦੇ ਕਰੀਬ ਕਰੀਬ ਲੈਂਡਸਲਾਈਡ ਦੇ ਵਿੱਚ ਜਿੱਥੇ ਟਾਇਰ ਲੰਘ ਗਏ ਤੇ ਆਖਰੀ ਟਾਇਰ ਚੱਕਾ ਫਸ ਗਿਆ ਤੇ ਉਹ ਟਰੱਕ ਟੋਪਲ ਹੋ ਗਿਆ ਸੀਗਾ। ਈਵਨ ਉੱਥੇ ਵੀ ਸਾਨੂੰ ਲੋਕਲ ਟ੍ਰਾਈਬ ਜਿਹੜੇ ਸਾਡੇ ਨਾਲ ਸਿਕਿਉਰਿਟੀ ਜਿਹੜੀ ਨਾਲ ਜਾ ਰਹੀ ਸੀਗੀ, ਉਹਨਾਂ ਨੇ ਰਾਤੋ ਰਾਤ ਪਿੰਡਾਂ ਵਿੱਚ ਫੋਨ ਕਰਕੇ ਲੋਕਾਂ ਨੂੰ, ਬੰਦਿਆਂ ਨੂੰ ਬੁਲਾਇਆ ਤੇ ਰਾਤ ਦੇ 2:30 ਵਜੇ ਦੇ ਵਿੱਚ ਟਾਰਚਾਂ ਲਗਾ ਕੇ ਉਹਨਾਂ ਨੇ ਸਾਨੂੰ ਪੂਰੀ ਸਪੋਰਟ ਕੀਤੀ, ਸਾਨੂੰ ਇਨਸ਼ੋਰ ਕੀਤਾ ਕਿ ਤੁਹਾਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਹੋਏਗੀ। ਤੇ ਉਹਨਾਂ ਹੀ ਲੋਕਲ ਟ੍ਰਾਈਬਲਸ ਨੇ ਮਿਲ ਕੇ ਸਾਰਾ ਰਸਦ ਸਮਾਨ ਜਿਹੜਾ ਇਹ ਖਾਈ ਵਿੱਚ ਗਿਰਿਆ ਸੀ, ਸਮਾਨ ਉੱਥੋਂ ਚੱਕ ਕੇ ਸੜਕਾਂ ਤੱਕ ਰੱਖਿਆ। ਸੋ ਇਹ ਬਹੁਤ ਜ਼ਰੂਰੀ ਹੁੰਦਾ ਹੈ ਕਿ ਸੇਫਟੀ ਸਿਕਿਉਰਿਟੀ ਬਹੁਤ ਵੱਡਾ ਮਸਲਾ ਹੈ, ਭਾਵੇਂ ਯੂਕਰੇਨ ਹੈ, ਭਾਵੇਂ ਇਹ ਮਨੀਪੁਰ ਹੈ, ਭਾਵੇਂ ਕੋਈ ਵੀ ਇਲਾਕਾ, ਜਦੋਂ ਇਹ ਅਸੀਂ ਜ਼ੋਨਸ ਦੇ ਵਿੱਚ ਹੁੰਦਾ ਹੈ ਉਹਨਾਂ ਦੀ ਪਰਸਨਲ ਆਪਣੀ ਸੇਫਟੀ ਬਹੁਤ ਜ਼ਰੂਰੀ ਹੁੰਦੀ ਹੈ ਜੀ। ਓਕੇ, ਤੇ ਜਿਹੜਾ ਗਵਰਨਮੈਂਟ ਅਥਾਰਟੀਜ਼ ਨੇ ਉਹਨਾਂ ਦੇ ਵੱਲੋਂ ਕਿਸ ਤਰ੍ਹਾਂ ਦੀਆਂ ਪ੍ਰੋਬਲਮਸ ਜਾਂ ਕਿਸੇ ਤਰ੍ਹਾਂ ਦੀ ਕੋਈ ਸਪੋਰਟ ਤੁਹਾਨੂੰ ਫੇਸ ਕਰਨੀ ਪੈਂਦੀ ਹੈ? ਸਭ ਤੋਂ ਪਹਿਲਾਂ ਕੋਸ਼ਿਸ਼ ਇਹੀ ਹੁੰਦੀ ਹੈ ਕਿ ਸਾਨੂੰ ਲੋਕਲ ਸਿਕਿਉਰਿਟੀ ਜਾਂ ਗਵਰਨਮੈਂਟ ਦੀ ਤਰਫੋਂ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ, ਪਰ ਮਨੀਪੁਰ ਵਾਲੇ ਇਸ਼ੂ ਦੇ ਵਿੱਚ ਸਾਨੂੰ ਕੋਈ ਗਵਰਨਮੈਂਟ ਦੀ ਸਿਕਿਉਰਿਟੀ ਨਹੀਂ ਮਿਲ ਸਕੀ ਕਿਉਂਕਿ ਜਿਹੜਾ ਇੰਫਾਲ ਵਾਲਾ ਇਲਾਕਾ ਹੈਗਾ ਉੱਥੇ ਮਿਹਨਤੀਆਂ ਦਾ ਕਾਫੀ ਜ਼ੋਰ ਹੈਗਾ ਤੇ ਸਾਰੀ ਪੁਲਿਸ ਤੇ ਸਿਕਿਉਰਿਟੀ ਉਸ ਤਰਫ ਸੀਗੀ। ਜੇ ਅਸੀਂ ਇੰਫਾਲ ਦੀ ਤਰਫੋਂ ਐਂਟਰ ਕਰਦੇ ਹਾਂ ਅਸੀਂ ਚੂਰਾ ਚੰਦਪੁਰ ਨਹੀਂ ਪਹੁੰਚ ਸਕਦੇ, ਦੇਰ ਇਜ਼ ਐਬਸੋਲੂਟਲੀ ਰੋਡ ਕਟ ਆਊਟ ਹੈਗੇ, ਉੱਥੇ ਕੋਈ ਰਸਤੇ ਨਹੀਂ, ਓਨਲੀ ਹੈਲੀਕਾਪਟਰ ਸੋਰਟੀ ਦੇ ਰਾਹੀਂ ਅਸੀਂ ਸਿਰਫ ਪਹੁੰਚ ਸਕਦੇ ਹਾਂ। ਸੋ ਅਸੀਂ ਰਸਤੇ ਦੇ ਲੈ ਕੇ ਨਹੀਂ ਪਹੁੰਚ ਸਕਦੇ ਉੱਥੋਂ। ਸੋ ਸਾਨੂੰ ਸਿਰਫ ਲੋਕਲ ਬੰਦੇ ਹੀ ਜਿਹੜੇ ਹੈਗੇ ਸਨ ਉਹਨਾਂ ਦੇ ਇਲਾਕਿਆਂ ਵਿੱਚੋਂ ਹੀ ਸਾਨੂੰ ਕੱਢ ਕੱਢ ਕੇ ਸਾਨੂੰ ਲੈ ਕੇ ਉੱਥੇ ਸੇਫਲੀ ਉਹਨਾਂ ਨੇ ਪਹੁੰਚਾਇਆ ਤੇ ਵਾਪਸ ਲੈ ਕੇ ਵੀ ਸਾਨੂੰ ਵੇ ਸੇਫਲੀ ਸਾਨੂੰ ਛੱਡਿਆ। ਤੇ ਉਹਨਾਂ ਦੀ ਅਸ਼ੋਰੈਂਸ ਸੀਗਾ, ਉਹਨਾਂ ਨੇ ਸਾਨੂੰ ਵਾਅਦਾ ਕੀਤਾ ਸੀਗਾ ਕਿ ਸਾਡੇ ਸਿੰਘਾਂ ਨੂੰ ਬਿਲਕੁਲ ਕੋਈ ਪਰੇਸ਼ਾਨੀ ਨਹੀਂ ਹੋਏਗੀ। ਸੋ ਅਸੀਂ ਮਹਾਰਾਜ ਦਾ ਕੋਟਾਨ ਕੋਟ ਸ਼ੁਕਰ ਕਰਦੇ ਹਾਂ ਕਿ ਇਹ ਕਾਰਜ ਸਹੀ ਹੀ ਸਿਰੇ ਚੜ ਗਿਆ ਜੀ। ਤੇ ਜਦੋਂ ਤੁਸੀਂ ਇਸ ਤਰ੍ਹਾਂ ਦੇ ਜਿਹੜੇ ਮਤਲਬ ਕਨਫਲਿਕਟਡ ਜ਼ੋਨਸ ਨੇ ਉੱਥੇ ਰਿਲੀਫ ਦੇ ਲਈ ਜਾਂਦੇ ਹੋ, ਤਾਂ ਜਿਵੇਂ ਆਪਾਂ ਮਤਲਬ ਮੈਨੂੰ ਜਿਹੜੀ ਜਾਣਕਾਰੀ ਮਿਲੀ ਕਿ ਕੂਕੀ ਕਮਿਊਨਿਟੀ ਦੇ ਜਿਹੜੇ NGO ਸੀ ਉਹਨਾਂ ਵੱਲੋਂ ਤੁਹਾਡੇ ਤੱਕ ਰੀਚ ਆਊਟ ਕੀਤਾ ਗਿਆ, ਤਾਂ ਜਿਹੜੀ ਡਿਸਟ੍ਰੀਬਿਊਸ਼ਨ ਆ ਫਿਰ ਹੈਲਪ ਦੀ, ਕਿਉਂਕਿ ਕਨਫਲਿਕਟਡ ਜ਼ੋਨਸ ਦੇ ਵਿੱਚ ਸਾਰੇ ਦੋਵੇਂ ਪਾਸਿਆਂ ਤੋਂ ਹੀ ਲੋਕ ਜਿਹੜੇ ਆ ਪ੍ਰਭਾਵਿਤ ਹੁੰਦੇ ਆ, ਤੇ ਉੱਥੇ ਸਿਰਫ ਜਿਹੜੀ ਹੈਲਪ ਆ ਉਹ ਕੂਕੀ ਕਮਿਊਨਿਟੀ ਦੇ ਲੋਕਾਂ ਦੀ ਕੀਤੀ ਗਈ ਜਾਂ ਇਰਰਿਸਪੈਕਟਿਵ ਫੈਕਟ ਕਿ ਕਿਹਦੇ ਵੱਲੋਂ ਕੀਤੀ ਗਈ, ਸਾਰਿਆਂ ਦੇ ਲਈ ਤੁਸੀਂ ਜਿਹੜਾ ਉੱਥੇ ਮਦਦ ਲੱਗੇ ਗਏ? ਪਹਿਲੇ ਜਿਸ ਏਰੀਆ ਵਿੱਚ ਅਸੀਂ ਗਏ ਆ, ਆਪ ਜੀ ਨੂੰ ਥੋੜਾ ਗਰਾਊਂਡ ਸਿਚੁਏਸ਼ਨ ਸਮਝਣ ਦੀ ਜ਼ਰੂਰਤ ਹੈ। ਅਸੀਂ ਐਟ ਏ ਟਾਈਮ ਅਸੀਂ ਦੋਨਾਂ ਨੂੰ ਸਪੋਰਟ ਨਹੀਂ ਕਰ ਸਕਦੇ, ਜਾਂ ਮਹਿਤੀਆਂ ਨੂੰ ਕਰ ਸਕਦੇ ਹਾਂ ਜਾਂ ਫਿਰ ਕੂਕਿਆਂ ਨੂੰ ਕਰ ਸਕਦੇ ਹਾਂ। ਸਾਨੂੰ ਪਹਿਲੀ ਪੁਕਾਰ ਕੂਕਿਆਂ ਨੇ ਸਾਡੇ ਕੋਲ ਹੈਲਪ ਮੰਗੀ ਸੀਗੀ। ਸੋ ਅਸੀਂ ਪਿਛਲੇ ਰੂਟ ਵਿੱਚੋਂ ਅਸੀਂ ਚੁਰਾ ਚੰਦਪੁਰ ਪਹੁੰਚੇ ਤੇ ਇੱਥੋਂ ਦੇ ਬੰਦੇ ਉਸ ਤਰਫ ਨਹੀਂ ਜਾ ਸਕਦੇ। ਤੇ ਜਿਹੜੀ ਸਪੋਰਟ ਅਸੀਂ ਫਿਲਹਾਲ ਕੀਤੀ ਸੀਗੀ ਇਹ ਕੂਕਿਆਂ ਲਈ ਸੀਗੀ। ਇਹ ਜਿਹੜਾ ਪਰਟੀਕੂਲਰ ਜ਼ਿਲ੍ਹੇ ਦੇ ਵਿੱਚ ਜਿੱਥੇ ਲੋਕੀ ਰਹਿ ਰਹੇ ਨੇ, ਇਹ ਤਕਰੀਬਨ 7.5 ਹਜ਼ਾਰ 40-50 ਜ਼ੋਨਸ ਦੇ ਵਿੱਚ ਉਹਨਾਂ ਨੇ ਕੁਝ ਕੁਝ ਉਹਨਾਂ ਨੇ ਕਿਸੇ ਨੂੰ ਸਕੂਲਾਂ ਵਿੱਚ ਰੱਖਿਆ, ਕਿਸੇ ਨੂੰ ਚਰਚਾਂ ਵਿੱਚ ਰੱਖਿਆ, ਕਿਸੇ ਨੂੰ ਕੈਂਪਾਂ ਵਿੱਚ ਰੱਖਿਆ, ਕੋਈ ਬਿਲਡਿੰਗ ਨੋਟੀਫਾਈ ਕਰਕੇ ਰੱਖਿਆ। ਸਾਨੂੰ ਪੂਰੀ ਲਿਸਟ ਮਿਲੀ ਗਈ ਸੀਗੀ, ਉਹ ਲਿਸਟ ਦੇ ਵਿਚਕਾਰ ਸਾਨੂੰ ਪਤਾ ਸੀਗਾ ਕਿ ਇੰਨੇ ਬੰਦੇ ਇੱਥੇ ਇੱਥੇ ਜਗ੍ਹਾ ਵਿੱਚ ਰਹਿ ਰਹੇ ਨੇ। ਸੋ ਇਹਨਾਂ ਦੀ ਲੋਕਲ ਦੀ ਮਦਦ ਨਾਲ ਹੀ ਫਿਰ ਉਹ ਸਮਾਨ ਅਸੀਂ ਲੈ ਕੇ ਉਹਨਾਂ ਨੂੰ ਵੰਡਿਆ, ਤਾਂ ਕਿ ਉਹਨਾਂ ਨੂੰ, ਕਿਉਂਕਿ ਟਾਈਮ ਬਹੁਤ ਜ਼ਿਆਦਾ ਅਸੀਂ ਵੀ ਨਹੀਂ ਬਤੀਤ ਕਰ ਸਕੇ, 10 ਦਿਨ ਦਾ ਸਫ਼ਰ ਲੱਗ ਗਿਆ ਆਉਣ ਜਾਣ ਦੇ ਵਿੱਚ। ਅਸੀਂ ਕੋਸ਼ਿਸ਼ ਕੀਤੀ ਕਿ ਵੱਧ ਤੋਂ ਵੱਧ ਬੰਦਿਆਂ ਨੂੰ ਅਪਰੋਚ ਕਰ ਸਕੀਏ। ਕੁਛ ਇਲਾਕੇ ਜਿਹੜੇ ਹੈਗੇ ਸਨ ਪਹਾੜਾਂ ਵਿੱਚ ਸਨ,
जिथे कि असी सेफ नहीं समझे कि साडे वॉलंटियर्स जाण ते कोई उन्हां नूं ऐसी तकलीफ ना आवे, बट मैक्सिमम कोशिश की थी कि असी सारे एरियाज नूं कवर करिए ते उन्हां नूं वन टू वन इंटरैक्शन कर सके। ਤੇ ਇੰਟਰੈਕਸ਼ਨ ਤੋਂ ਤੁਹਾਡੇ ਵਲੰਟੀਅਰਸ ਵੱਲੋਂ ਜਿਹੜੀ ਜਾਣਕਾਰੀ ਮਿਲੀ ਹੈ ਕਿੰਨਾ ਕੁ ਨੁਕਸਾਨ ਤੇ ਕੁਕੀ ਲੋਕਾਂ ਦਾ ਉੱਥੇ ਹੋਇਆ, ਕਿਉਂਕਿ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਉਹ ਸਕੂਲਸ ਦੇ ਵਿੱਚ ਜਾਂ ਚਰਚਸ ਦੇ ਵਿੱਚ ਉਹਨਾਂ ਨੂੰ ਸਟੇ ਦਿੱਤੀ ਗਈ ਹੈ ਇਸ ਟਾਈਮ, ਮਤਲਬ ਉਹਨਾਂ ਦੇ ਘਰ ਬਾਰ ਪੁੱਜੜ ਗਏ ਨੇ ਜਾਂ ਪਿੰਡ ਤਬਾਹ ਹੋ ਗਏ ਆ? ਜਿਹੜੀ ਸਭਿਅਤਾ ਕੁਕੀਆਂ ਦੀ ਜਿਹੜੀ ਇੰਫਾਲ ਦੇ ਵਿੱਚ ਵੀ ਰਹਿ ਰਹੀ ਸੀ, ਉਹਨਾਂ ਨੂੰ ਸਾਰਿਆਂ ਨੂੰ ਉੱਥੋਂ ਡਰਾਈਵ ਆਊਟ ਕਰਨਾ ਪਿਆ। ਰਿਪੀਟ ਭਾਜੀ ਪਲੀਜ਼, ਮੈਂ ਤੁਹਾਨੂੰ ਕੱਲ ਨਹੀਂ, ਮੈਨੂੰ ਲੱਗਦਾ ਮੈਨੂੰ ਟੱਚ ਕਰਨਾ ਪੈਂਦਾ। ਹਾਂਜੀ, ਸੋ ਹੁਣ ਜਿਹੜੇ ਉਹ ਜਿਹੜੇ ਵੀਰ ਜਿਹੜੇ ਆਪਣੇ ਕੁੱਕੀ ਵੱਲੇ ਜਿਹੜੇ ਕੁੱਕੀ ਸਨ ਜਿਹੜੇ ਇੰਫਾਲ ਦੇ ਵਿੱਚ ਰਹਿ ਰਹੇ ਸਨ, ਉਹਨਾਂ ਨੂੰ ਉੱਥੋਂ ਸਾਰਾ ਉੱਜੜ ਕੇ ਆਪਣੇ ਘਰ ਬਾਰ ਛੱਡ ਕੇ ਉਹਨਾਂ ਨੂੰ ਚੁਰਾ ਚਾਂਦਪੁਰ ਦੇ ਸੇਫ ਜ਼ੋਨ ਹੀ ਜਾਣਾ ਪਿਆ। ਸੋ ਦੋ ਪਾਰਟੀਸ਼ਨ ਹੋ ਗਏ, ਸਮਝ ਲਓ ਜਿਸ ਤਰ੍ਹਾਂ ਇੰਡੀਆ ਪਾਕਿਸਤਾਨ ਦਾ ਪਾਰਟੀਸ਼ਨ ਹੋਇਆ ਸੀਗਾ, ਇਹ ਕੁਛ ਇਸ ਤਰ੍ਹਾਂ ਹੀ ਰਿਜ਼ੈਂਬਲੈਂਸ ਦੇਖਣ ਨੂੰ ਮਿਲ ਰਹੀ ਹੈ। ਨਾ ਇੱਧਰ ਦੇ ਲੋਕ ਉੱਧਰ ਜਾ ਪਾ ਰਹੇ ਨੇ, ਜਿੰਨੇ ਜਿੰਨੇ ਆਪਣੇ ਘਰ ਛੱਡ ਕੇ ਆ ਗਏ, ਤਕਰੀਬਨ 7,500 ਬੰਦਾ ਜਿਹੜਾ ਇੰਫਾਲ ਤੇ ਨੇੜੇ ਤੇੜੇ ਇਲਾਕਿਆਂ ਵਿੱਚੋਂ ਨਿਕਲੇ ਸਨ, ਉਹਨਾਂ ਨੇ ਆਪਣੇ ਘਰ ਬਾਰ ਧੰਦੇ ਸਭ ਕੁਛ ਛੱਡ ਕੇ ਆ ਕੇ ਇਹ ਜ਼ੋਨ ਉਹਨਾਂ ਨੇ ਡਿਸਾਈਡ ਕੀਤਾ ਤੇ ਇਹ ਸਾਰੇ ਇਕੱਠੇ ਹੋ ਕੇ ਇੱਥੇ ਬੈਠੇ। ਇਹ ਨੋਟ ਓਨਲੀ ਇੱਕ ਜ਼ੋਨ ਹੈ ਚੁਰਾ ਚਾਂਦਪੁਰ ਵਿੱਚ, ਜਿੱਥੇ ਕਿ ਸੁਣਨ ਨੂੰ ਮਿਲਿਆ ਉਹਨਾਂ ਦੇ ਦੋ ਜਾਂ ਤਿੰਨ ਜ਼ੋਨ ਹੋਰ ਉਹਨਾਂ ਨੇ ਐਸੇ ਬਣਾਏ ਪਏ ਜਿੱਥੇ ਕੁਕੀ ਉੱਥੇ ਸੇਫਲੀ ਉਹਨਾਂ ਨੂੰ ਸ਼ਿਫਟ ਕੀਤਾ ਗਿਆ। ਜਿਹੜੇ ਬੰਦੇ ਉੱਥੋਂ ਨਿਕਲੇ ਨੇ ਉਹਨਾਂ ਨੇ ਆਪਣਾ ਪੈਸਾ ਧਨ ਦੌਲਤ ਸਭ ਕੁਛ, ਕਿਉਂਕਿ ਰਾਤੋਂ ਰਾਤ ਹਮਲੇ ਹੋਏ, ਉਹਨਾਂ ਨੂੰ ਸਭ ਕੁਛ ਛੱਡ ਕੇ ਦੌੜਨਾ ਪਿਆ। ਸੋ ਉਹ ਸਾਰੇ ਆਪਣੇ ਵਧੀਆ ਘਰਾਣੇ ਵਿੱਚੋਂ ਵੀ ਨਿਕਲ ਕੇ ਇੱਥੇ ਇੱਕ ਇੱਕ ਕਮਰੇ ਵਿੱਚ ਜਿੱਥੇ ਉਹਨਾਂ ਨੂੰ ਜੋ ਬੇਸਿਕ ਫੈਸਿਲਿਟੀਜ਼ ਮਿਲ ਰਹੀ ਹੈ ਉਸਦੇ ਵਿੱਚ ਉਹ ਸਰਵਾਈਵ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਪਿਛਲੇ 3 ਮਹੀਨੇ ਤੋਂ ਬੈਠੇ ਉੱਥੇ ਸਰਵਾਈਵ ਕਰ ਰਹੇ ਨੇ। ਹਾਂਜੀ, ਮਤਲਬ ਜਿਹੜੀ ਬੇਸਿਕਲੀ ਫਿਰ ਗਰਾਊਂਡ ਸਿਚੁਏਸ਼ਨ ਇਹ ਆ ਕਿ ਜਿਹੜੇ ਕੁਕੀ ਲੋਕ ਨੇ ਉਹ ਵੱਧ ਡਿਸਪਲੇਸ ਹੋਏ ਆ, ਉਹਨਾਂ ਨੂੰ ਇੰਫਾਲ ਵਰਗੀ ਜਿਹੜੀ ਸਿਟੀ ਤੋਂ ਡਿਸਪਲੇਸ ਹੋ ਕੇ ਫਿਰ ਉਹਨਾਂ ਜਿਹੜੇ ਕੁਕੀ ਏਰੀਆਜ਼ ਨੇ ਉਹ ਉੱਥੇ ਆ ਕੇ ਫਿਰ ਉਹਨਾਂ ਨੂੰ ਜਿਹੜੇ ਉਹਨਾਂ ਦੇ ਕੈਂਪਸ ਬਣਾਏ ਗਏ ਆ। ਨੋਟ ਓਨਲੀ ਦੈਟ, ਕਿ ਸ਼ਾਇਦ ਇਹ ਵੀ ਹੋ ਸਕਦਾ ਹੈ ਕੁਛ ਮਿਹਤੀਆਂ ਨੂੰ ਵੀ ਇਧਰੋਂ ਉਧਰ ਜਾਣਾ ਪੈ ਗਿਆ ਹੋਵੇ, ਬਟ ਜ਼ਿਆਦਾਤਰ ਏਰੀਆ ਵਿੱਚ ਜਿਹੜੇ ਬਹੁਤ ਗੱਲਾਂ ਇਹ ਵੀ ਸਮਝਣ ਨੂੰ ਮਿਲਦੀਆਂ ਹਨ ਕਿ ਇੱਥੇ ਤੱਕ ਪਤਾ ਲੱਗਿਆ ਕਿ ਜਿਹੜੇ ਇੰਫਾਲ ਦੇ ਵਿਚਕਾਰ ਅਗਰ ਕੋਈ ਇੰਟਰਕਾਸਟ ਮੈਰਿਜ ਹੋਈ ਸੀਗੀ ਜਿਹੜੇ ਮਿਹਤੀਆਂ ਤੇ ਕੁਕੀਆਂ ਦੇ ਵਿੱਚ ਵੀ, ਜਿਹੜੇ ਕੁਕੀ ਦਾ ਕੋਈ ਵਿਆਹ ਮਤਲਬ ਕੋਈ ਮਰਦ ਜਾਂ ਔਰਤ ਵਿਆਹ ਹੋਇਆ ਸੀ ਮਿਹਤੀ ਨਾਲ, ਉਹਨਾਂ ਨੂੰ ਵੀ ਮਾਰ ਦਿੱਤਾ ਗਿਆ। ਸੋ ਉਹਨਾਂ ਸਾਰਿਆਂ ਨੂੰ ਤਾਂ ਕਰਕੇ ਉਹ ਡਰ ਤੇ ਖੌਫ ਦੇ ਵਿਚਕਾਰ ਉਹਨਾਂ ਨੂੰ ਉਹ ਇਲਾਕਾ ਛੱਡ ਕੇ ਵਾਪਸ ਆਪਣੇ ਆਪ ਨੂੰ ਇੱਕ ਅਲੱਗ ਜ਼ੋਨ ਦੇ ਵਿੱਚ ਰਹਿਣਾ ਪਿਆ। ਸੋ ਕੁਛ ਸੀਨ ਇੱਥੇ ਇਸ ਤਰਫੋਂ ਵੀ ਹੋਏ, ਦੋਨੋਂ ਤਰਫੋਂ ਦੀ ਗੱਲ ਹੈ। ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਇੰਡੀਆ ਪਾਕਿਸਤਾਨ ਦੇ ਵੇਲੇ ਜੋ ਉੱਥੋਂ ਕੋਈ ਗੱਡੀਆਂ ਭਰ ਕੇ ਆਈਆਂ ਸਨ ਤੇ ਇੱਥੋਂ ਵੀ ਇਹਨਾਂ ਨੇ ਗੁੱਸੇ ਵਿੱਚ ਇਹਨਾਂ ਨੇ ਵੀ ਕੋਈ ਰੋਸ਼ ਪ੍ਰਗਟ ਕੀਤਾ ਉੱਥੇ। ਹਾਂਜੀ, ਤੇ ਯੂਨਾਈਟਿਡ ਸਟੇਟਸ ਦੇ ਪੱਖ ਤੋਂ ਮੈਂ ਗੱਲ ਕਰਾਂ, ਕਿਉਂਕਿ ਇੰਡੀਆ ਦੇ ਵਿੱਚ ਲਗਾਤਾਰ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਕਲੈਸ਼ਸ ਨੇ ਉਹ ਹੋਰ ਜ਼ਿਆਦਾ ਹੋਣ ਦੀਆਂ ਸੰਭਾਵਨਾਵਾਂ ਨੇ, ਤੇ ਉਸ ਦੇ ਲਈ ਅਸੀਂ ਦੇਖਦੇ ਹਾਂ ਕਿ ਸਿੱਖ ਕਮਿਊਨਿਟੀ ਆ, ਸਿੱਖ ਵੀ ਇੱਕ ਮਾਈਨੋਰਿਟੀ ਕਮਿਊਨਿਟੀ ਆ, ਜਿਨ੍ਹਾਂ ਦੇ ਉੱਤੇ ਕਿ ਲਗਾਤਾਰ ਜੈਨੋਸਾਈਡ ਵੀ ਇੰਡੀਆ ਦੇ ਵਿੱਚ ਹੋਇਆ ਤੇ ਲਗਾਤਾਰ ਅਟੈਕਸ ਵੀ ਹੁੰਦੇ ਰਹਿੰਦੇ ਨੇ, ਖਾਸ ਤੌਰ ਤੇ ਪੰਜਾਬ ਤੋਂ ਬਾਅਦ ਜੇ ਅਸੀਂ ਗੱਲ ਕਰੀਏ। ਤਾਂ ਯੂਨਾਈਟਿਡ ਸਟੇਟਸ ਦੀ ਕੀ ਤਿਆਰੀ, ਕੀ ਅਪਰੋਚ ਆ ਕਿ ਉਹ ਫਿਊਚਰ ਦੇ ਵਿੱਚ ਜਿਹੜੇ ਹਿਊਮੈਨੀਟੇਰੀਅਨ ਕ੍ਰਾਈਸਿਸ ਨੇ ਉਹ ਜੇ ਇਸ ਤਰ੍ਹਾਂ ਦੀ ਸਿਚੁਏਸ਼ਨ ਬਣਦੀ ਆ ਸਪੈਸ਼ਲੀ ਫੋਰ ਦਾ ਸੇਕ ਆਫ ਸਿੱਖਸ, ਤਾਂ ਉਹ ਕਿਸ ਤਰ੍ਹਾਂ ਮਤਲਬ ਹੈਲਪ ਦੇ ਲਈ ਤਿਆਰੀ ਕਰ ਰਹੇ ਨੇ? ਇਹ ਤੇ ਗੁਰੂ ਮਹਾਰਾਜ ਦਾ ਸ਼ੁਕਰ ਹੈ ਕਿ ਸਾਡੀ ਬਹੁਤ ਵੱਡੀ ਟੀਮ ਇੰਡੀਆ ਵਿੱਚ ਆਲਰੇਡੀ ਹੈਗੀ, ਤੇ ਮਹਾਰਾਜ ਕਿਰਪਾ ਕਰਨ, ਅੱਗੇ ਵੀ ਕਿਰਪਾ ਕਰਨ ਕਿ ਸਾਨੂੰ ਸੇਵਾ ਦਾ ਅਵਸਰ ਜ਼ਰੂਰ ਦੇਣ। ਤੇ ਇਹ ਸੰਗਤ ਦੀ ਮੈਂ ਮਦਦ ਨਾਲ ਹੀ ਹੁੰਦਾ, ਦੇਖੋ ਜੋ ਕੁਛ ਅਸੀਂ ਕਰ ਪਾਉਂਦੇ ਹਾਂ ਅਸੀਂ ਸੰਗਤ ਦੀ ਮਦਦ ਤੋਂ ਬਗੈਰ ਨਹੀਂ ਕਰ ਪਾਉਂਦੇ, ਜਿਤਨੀ ਸਾਨੂੰ ਮਦਦ ਹੋਏਗੀ ਅਸੀਂ ਉਸ ਤੋਂ 2 ਗੁਣਾ ਵੱਧ ਕੇ ਅਸੀਂ ਆਪਣੇ ਵੀਰਾਂ ਨੂੰ ਸਾਰਿਆਂ ਨੂੰ ਮੋਟੀਵੇਟ ਕਰਦੇ ਹਾਂ ਕਿ ਪਹੁੰਚੋ, ਮੌਕੇ ਤੇ ਪਹੁੰਚੋ ਤੇ ਹਰ ਵਕਤ ਮੋਢੇ ਨਾਲ ਮੋਢਾ ਲਾ ਕੇ ਖੜੇ ਹੋ। ਹਾਂ, ਖਾਸ ਕਰਕੇ ਸਿੱਖਾਂ ਦੇ ਕਰਕੇ ਵੀ ਆਉਣ ਵਾਲੇ ਸਮੇਂ ਵਿੱਚ ਵੀ ਜਦੋਂ ਕਦੀ ਵੀ ਐਸੀ ਕੋਈ, ਹੁਣ ਭਾਵੇਂ ਪੰਜਾਬ ਫਲੱਡਸ ਹੈ, ਤੁਸੀਂ ਦੇਖੋ ਸਾਡੇ ਵੀਰ ਸਾਰੇ ਜ਼ਿਲ੍ਹਿਆਂ ਵਿੱਚੋਂ ਜਿੱਥੇ ਜਿੱਥੇ ਫਲੱਡਸ ਵੰਡੇ ਗਏ ਡਿਸਟ੍ਰੀਬਿਊਟ ਹੋ ਕੇ ਵੱਖਰੇ ਵੱਖਰੇ ਇਲਾਕਿਆਂ ਵਿੱਚ, ਕੋਈ ਰੋਪੜ ਦੀ ਤਰਫੋਂ ਬੈਠਾ ਹੈ, ਕੋਈ ਲੋਹੀਆਂ ਦੀ ਤਰਫੋਂ ਬੈਠਾ ਹੈ, ਸਾਰੇ ਅਲੱਗ ਅਲੱਗ ਜ਼ੋਨਸ ਦੇ ਵਿੱਚੋਂ ਪਹੁੰਚ ਕੇ ਆਪਣੀਆਂ ਡਿਊਟੀਆਂ ਸਮਝ ਕੇ ਉੱਥੇ ਪਹੁੰਚ ਰਹੇ ਨੇ। ਸੋ ਆਉਣ ਵਾਲਾ ਸਮਾਂ ਤੇ ਇਹ ਮਹਾਰਾਜ ਬਿਹਤਰ ਜਾਣਦੇ ਨੇ, ਬਟ ਅਸੀਂ ਅਰਦਾਸ ਹੀ ਕਰਦੇ ਹਾਂ ਮਹਾਰਾਜ ਦੇ ਅੱਗੇ ਕਿ ਮਹਾਰਾਜ ਸਾਨੂੰ ਕਿਰਪਾ ਕਰਨ, ਸਾਨੂੰ ਸਮਤ ਬਖਸ਼ਣ ਕਿ ਅਸੀਂ ਵੀ ਉਸ ਵੇਲੇ ਤੇ ਜਦੋਂ ਕਦੀ ਅੱਗੇ ਵੀ ਕਦੀ ਐਸਾ ਸਮਾਂ ਆਵੇ, ਦੌਰ ਆਵੇ, ਕੋਈ ਐਸੀ ਔਖੀ ਘੜੀ ਮਹਾਰਾਜ ਨਾ ਕਰਨ ਕਿ ਸਿੱਖਾਂ ਤੇ ਆਵੇ, ਪਰ ਜਦੋਂ ਕਦੀ ਆਵੇ ਤੇ ਦਾਸ ਮਹਾਰਾਜ ਦਾਸ ਨੂੰ ਸੇਵਾ ਬਖਸ਼ਣ ਤੇ, ਤਾਂ ਕਿ ਅਸੀਂ ਉੱਥੇ ਮੌਕੇ ਤੇ ਹਰ ਵਕਤ ਹਾਜ਼ਰ ਰਹੀਏ। ਸਿੰਘ ਜੀ, ਤੁਸੀਂ ਇਹ ਗੱਲਬਾਤ ਕੀਤੀ ਜਿਹੜੀ ਗਰਾਊਂਡ ਸਿਚੁਏਸ਼ਨ ਆ ਮਣੀਪੁਰ ਦੇ ਵਿੱਚ ਤੇ ਜਿਸ ਤਰ੍ਹਾਂ ਯੂਨਾਈਟਿਡ ਸਟੇਟਸ ਉੱਥੇ ਹੈਲਪ ਕਰ ਰਹੀ ਆ, ਤੁਸੀਂ ਉਹ ਵੀ ਦੱਸਿਆ। ਇਸ ਤੋਂ ਇਲਾਵਾ ਮਤਲਬ ਆ ਕੇ ਮੇਰਾ ਸਵਾਲ ਕਿ ਪੰਜਾਬ ਇੰਡੀਆ ਦੇ ਵਿੱਚ ਤੁਸੀਂ ਇੰਡੀਆ ਦੀ ਟੀਮ ਨੂੰ
ਚਲਾ ਰਹੇ ਹੋ ਯੂਨਾਈਟਿਡ ਸਟੇਟਸ ਦੇ ਨੂੰ ਤਾਂ ਇੰਡੀਆ ਦੇ ਵਿੱਚ ਕਿੱਥੇ ਕਿੱਥੇ ਕੋਈ ਪ੍ਰੋਜੈਕਟਸ ਜਿਹੜੇ ਆ ਯੂਨਾਈਟਿਡ ਸਟੇਟਸ ਦੇ ਚੱਲ ਰਹੇ ਆ ਕਿ ਉਹ ਤੁਸੀਂ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕਰ ਸਕੋ। एट प्रेजेंट जिहड़े हैगे आप जी नूं पता है एक किरती प्रोजेक्ट चल रहा है, असीं खास करके कोशिश कर रहे हैं कि पंजाब दे विच जिन्ने नौजवान जिन्ने बजुर्ग जिन्ने मिडिल क्लास मिडिल एज दे भी बंदे हैगे जे उन्हां नूं कोई किरत दा साधन बख्शिया जाए तो महाराज की तरफों से वो कोई ना कोई अपने आप नूं अपने पैरां ते खड़े हो सकण। सो किरती प्रोजेक्ट साडा बहुत खूबसूरत एक चल रहा है जिसके बहुत सारे ऑटो रिक्शा खरीद के दिए गए, वेल्डिंग मशीन खरीद के दी गई, खुराकां खरीद के दी गई, छोटे कारोबारों में उन्होंने मदद कराई गई ताकि अपने आप से अपने पैरों से बलबूते से खड़े हो सकन। एक वखरा ही प्रोजेक्ट लगातार ही चलता आ रहा है, हर दूसरे तीसरे महीने के आइडेंटिफाई करते हैं बंदों को, फाइंड आउट करते हैं उन्होंने रिकॉर्ड्स चैक करते हैं, फाइनैशियल चैक करते हैं कि भी ये सारे वक्त सच्चे हैं कि नहीं, दैन उन्होंने वो तो वह सपोर्ट करने की कोशिश होंगी है। ये एक वन ऑफ द प्रोजेक्ट है। इसके अलावा जो हम फ्लड रिलीफ के विचकार आप जी पता ही है कि पंजाब एक बहुत वही मार झेल रहे हैं फ्लड्स के, सो साड़ी वक्खो वक्खरी टीमियाँ घट्टो घट नहीं तो 15-20 टीम्स वक्रे वक्रे स्प्लिट अप होए गए, सो सेंट्रली वो कोऑर्डिनेट करके उन्होंने दसिया जाएगा दसिया जाता है कि तुम इस इलाके भी जाके उन्होंने रसद पहुँचाओ, जरूरी समान पहुँचाओ, मेडिसिन कैंप्स लगे सारा इस तरह, मतलब बहुत सारी सेवा इतने एट प्रजेंट इंडिया चल दी पी हैं जी। ओके तो बहुत धन्यवाद जी थोड़ा साढ़े नाल गलबात करने के लिए, जो एफर्ट्स तुसी कर रहे हो ग्राउंड के उत्ते लोगों की मदद के लिए, तो जिहड़ा सिखी का प्रचार प्रसार भी इस दे नाल हुंदा है, जो सिख सिद्धांत की गल आ सरबत के भले की, वो ये नहीं कि सिर्फ अपनी कम्यूनिटी के लिए बाकी थावां के उत्ते भी जिथे लोग पीड़ित होंगे ने उत्थे असीं देखिया कि यूनाइटेड सिख्स जिहड़े आ वो पहुँच के ते लोगों की मदद करते हैं। तुहाडा धन्नवाद ते असीं अरदास करदे हां कि तुसी इसे तरह जिहड़ियां सेवावां आ ये वध चढ़ के करते रहो जी। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਤੇ ਇਹ ਸੀ ਯੂਨਾਈਟਿਡ ਸਟੇਟਸ ਦੀ ਟੀਮ ਜੋ ਇੰਡੀਆ ਦੇ ਵਿੱਚ ਆ ਉਸ ਨੂੰ ਚਲਾਉਂਦੇ ਨੇ ਮਹਿੰਦਰਜੀਤ ਸਿੰਘ, ਪ੍ਰਜ਼ਾਈਡ ਕਰਦੇ ਨੇ ਤੇ ਕੋਆਰਡੀਨੇਟ ਕਰਦੇ ਨੇ ਸਾਰੀ ਟੀਮ ਨੂੰ, ਤੇ ਜਿਸ ਤਰ੍ਹਾਂ ਖਾਸ ਤੌਰ ਤੇ ਮਣੀਪੁਰ ਦੇ ਵਿੱਚ ਜਿਸ ਤਰ੍ਹਾਂ ਇੱਕ ਆਸ ਸੀ ਸਿੱਖਾਂ ਤੋਂ ਹੈਲਪ ਦੀ, ਤੇ ਮਣੀਪੁਰ ਦੇ ਵਿੱਚ ਜਿਹੜੇ ਪੀੜਿਤ ਲੋਕ ਨੇ ਉਹਨਾਂ ਵੱਲੋਂ ਇੱਕ ਅਪੀਲ ਕੀਤੀ ਗਈ ਸੀ ਸਿੱਖ ਕਮਿਊਨਿਟੀ ਨੂੰ ਹੈਲਪ ਦੇ ਲਈ, ਤੇ ਯੂਨਾਈਟਿਡ ਸਟੇਟਸ ਵੱਲੋਂ ਹੈਲਪ ਭੇਜੀ ਗਈ। ਹਾਲਾਂਕਿ ਜਿਹੜੇ ਹਾਲਾਤ ਨੇ ਉਹ ਕੋਈ ਸਾਜ਼ਗਾਰ ਨਹੀਂ, ਕਿਉਂਕਿ ਜਿਹੜੇ ਵਲੰਟੀਅਰ ਹੁੰਦੇ ਨੇ ਆਪਣੇ ਸਿੱਖ ਨੌਜਵਾਨ ਜੋ ਇਹਨਾਂ ਆਰਗਨਾਈਜੇਸ਼ਨਸ ਦੇ ਵਿੱਚ ਕੰਮ ਕਰਦੇ ਨੇ ਵਲੰਟੀਅਰ ਵਜੋਂ, ਉਹਨਾਂ ਦੀ ਜਾਨ ਦੇ ਲਈ ਵੀ ਇਹ ਬੜੀ ਮਤਲਬ ਖਤਰਾ ਹੁੰਦਾ ਹੈ ਇਸ ਤਰ੍ਹਾਂ ਦੇ ਕਨਫਲਿਕਟ ਜ਼ੋਨਸ ਦੇ ਵਿੱਚ ਜਾ ਕੇ ਹੈਲਪ ਕਰਨਾ, ਪਰ ਉਹ ਫਿਰ ਵੀ ਜਿਹੜਾ ਉਹੀ ਜਿਹੜਾ ਸਿਧਾਂਤ ਆ ਸਿੱਖੀ ਦਾ ਸਰਬੱਤ ਦੇ ਭਲੇ ਦਾ ਲੋਕਾਂ ਦੀ ਮਦਦ ਕਰਨ ਦਾ ਉਸਨੂੰ ਜਿਹੜੀ ਲੈ ਕੇ ਅੱਗੇ ਚੱਲਦੇ ਹੋਏ ਇਹ ਸੰਸਥਾਵਾਂ ਜਿਹੜੀਆਂ ਨੇ ਉਹ ਸਿੱਖ ਕਮਿਊਨਿਟੀ ਦਾ ਜਿਹੜਾ ਨਾਮ ਆ ਉਹ ਦੁਨੀਆਂ ਦੇ ਵਿੱਚ ਜਿਵੇਂ ਰੋਸ਼ਨ ਕਰਦੀਆਂ ਨੇ ਅਸੀਂ ਦੇਖ ਰਹੇ ਹਾਂ। ਤੇ ਇਸ ਤੋਂ ਇਲਾਵਾ ਜਿਹੜਾ ਪੰਜਾਬ ਦੇ ਵਿੱਚ ਖਾਸ ਤੌਰ ਤੇ ਗੱਲ ਕਰਨੀ ਹੋਵੇ, ਜਿਵੇਂ ਮੈਂ ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਇਹ ਗੱਲ ਕੀਤੀ ਸੀ ਕਿ ਸਿਚੁਏਸ਼ਨ ਜਿਹੜੀਆਂ ਨੇ ਬੜੀਆਂ ਵੋਲੇਟਾਈਲ ਬਣਦੀਆਂ ਜਾ ਰਹੀਆਂ ਨੇ, ਸਿੱਖ ਵਿਦਵਾਨ ਹੋਣ ਜਾਂ ਦੁਨੀਆਂ ਦੇ ਵੱਡੇ ਚਿੰਤਕ ਹੋਣ ਉਹ ਇਸ ਗੱਲ ਦੇ ਉੱਤੇ ਇਹ ਗੱਲ ਮੋਹਰ ਲਾ ਚੁੱਕੇ ਆ ਕਿ ਮਤਲਬ ਇਹਨੂੰ ਰੋਕਿਆ ਨਹੀਂ ਜਾ ਸਕਦਾ। ਜੋ ਇੰਡੀਆ ਦੇ ਹਾਲਾਤ ਨੇ, ਜੋ ਇੰਡੀਆ ਦੀ ਪੋਲੀਟਿਕਸ ਆ, ਜਿਹੋ ਜਿਹਾ ਇੰਡੀਆ ਦੇ ਵਿੱਚ ਪੋਲੀਟੀਕਲ ਕਲਚਰ ਆ, ਜਿਹੋ ਜਿਹੀ ਨਫ਼ਰਤ ਜਿਹੜੀ ਆ ਇੰਡੀਆ ਦੇ ਵਿੱਚ ਮਾਈਨੋਰਿਟੀਜ਼ ਦੇ ਖਿਲਾਫ ਭਰੀ ਜਾ ਚੁੱਕੀ ਆ, ਇਹ ਬੜੀ ਵੱਡੀ ਪੋਸੀਬਿਲਿਟੀ ਆ ਕਿ ਜਿਹੜਾ ਜੈਨੋਸਾਈਡ ਆ ਕਿਸੇ ਮਾਈਨੋਰਿਟੀ ਕਮਿਊਨਿਟੀ ਦਾ ਜਾਂ ਇੱਕ ਤੋਂ ਵੱਧ ਮਾਈਨੋਰਿਟੀ ਕਮਿਊਨਿਟੀਜ਼ ਦਾ ਉਹ ਇੰਡੀਆ ਦੇ ਵਿੱਚ ਬੜੇ ਨੇੜਲੇ ਭਵਿੱਖ ਦੇ ਵਿੱਚ ਹੋਵੇ। ਤਾਂ ਜੇ ਜਿਹੜੇ ਲੋਕ ਇਸ ਤਰ੍ਹਾਂ ਦੀ ਮਾਨਸਿਕਤਾ ਦੇ, ਜਿਹੜੀ ਸਿਆਸਤ ਇਸ ਤਰ੍ਹਾਂ ਦੀ ਮਾਨਸਿਕਤਾ ਦੀ ਆ ਜੋ ਲੋਕਾਂ ਦਾ ਕਤਲੇਆਮ ਕਰਨਾ ਚਾਹੁੰਦੀ ਆ, ਜੋ ਲੋਕਾਂ ਨੂੰ ਮਾਰਨਾ ਚਾਹੁੰਦੀ ਆ, ਉਸ ਮਾਨਸਿਕਤਾ ਨੂੰ ਸ਼ਾਇਦ ਤੁਸੀਂ ਨਹੀਂ ਬਦਲ ਸਕਦੇ, ਪਰ ਉਸ ਕਤਲੇਆਮ ਨੂੰ ਰੋਕਣ ਦੇ ਲਈ ਜਾਂ ਉਸ ਦੇ ਨੁਕਸਾਨ ਨੂੰ ਘਟਾਉਣ ਦੇ ਲਈ ਜਾਂ ਲੋਕਾਂ ਨੂੰ ਰਿਲੀਫ ਦੇਣ ਦੇ ਲਈ ਤੁਸੀਂ ਕੀ ਕਰ ਸਕਦੇ ਹੋ, ਇਹ ਜਿਹੜੇ ਸਿਆਣੇ ਲੋਕ ਨੇ, ਸੂਝਵਾਨ ਲੋਕ ਨੇ, ਜਾਂ ਜੋ ਇਨਸਾਨੀਅਤ ਜਿਹਨਾਂ ਦੇ ਅੰਦਰ ਜਿਉਂਦੀ ਆ, ਧਰਮ ਜਿਹਨਾਂ ਦੇ ਅੰਦਰ ਜਿਉਂਦਾ ਆ, ਸੱਚਾ ਧਰਮ ਜਿਹਨਾਂ ਦੇ ਅੰਦਰ ਜਿਉਂਦਾ ਆ, ਉਹਨਾਂ ਦੇ ਲਈ ਇਹ ਸੋਚਣ ਵਾਲੀ ਗੱਲ ਆ ਕਿ ਉਹ ਆਪਣੀ ਤਿਆਰੀ ਜ਼ਰੂਰ ਵਿੱਢਣ। ਕੋਸ਼ਿਸ਼ ਹੋਣੀ ਚਾਹੀਦੀ ਆ ਕਿ ਇੰਟਰਨੈਸ਼ਨਲ ਲੈਵਲ ਦੇ ਉੱਤੇ ਜਿਹੜੀਆਂ ਇਸ ਤਰ੍ਹਾਂ ਦੀਆਂ ਤਾਕਤਾਂ ਨੇ ਜੋ ਜਿਹਨਾਂ ਦੇ ਅੰਦਰ ਇਹ ਜੈਨੋਸਾਈਡਲ ਇੰਸਟਿੰਕਟ ਆ, ਜੋ ਜੈਨੋਸਾਈਡਲ ਵਿਰਤੀ ਆ ਜਿਹਨਾਂ ਦੇ ਅੰਦਰ, ਉਹਨਾਂ ਨੂੰ ਨੰਗਾ ਕੀਤਾ ਜਾਵੇ, ਉਹਨਾਂ ਨੂੰ ਨਖੇੜਿਆ ਜਾਵੇ ਤੇ ਉਹਨਾਂ ਨੂੰ ਪਾਵਰਲੈਸ ਕੀਤਾ ਜਾਵੇ। ਪਰ
संभावनावां जे इस तरह का कुछ भी वापरदा है जो असीं देख रहे हैं कि रोज़ वापरना शुरू हो चुका है पिछले कई सालों तो जिहड़ा आ हुण तेजी आई है इंडिया दे विच ते उस समय फिर ये जरूरी हो जाता है कि जिहड़ियां पीड़ित धिरां ने खास तौर पर माइनोरिटी कम्युनिटीज़ ने वह यूनाइट होण उन्हां दे विच आपसी तालमेल होवे राबता होवे कि वह एकजुट हो के अजिहियां जिहड़ियां मुश्किलां ने जां अजिहे जिहड़े हमले आ उन्हां दा मुकाबला कर सकन ते जिहड़ा जालम आ जो जुल्म करना चाहुंदा है उसनों रोकिया जा सके तां अजिहे विच जिहड़ियां सिख संस्थावां ने जो ह्यूमैनिटेरियन एड दा काम करदियां ने वक्खो वक्खरियां संस्थावां ने उन्हां दा रोल बहुत वड्डा हो जांदा है पर इह संस्थावां संगत दी मदद दे नाल ही चलदियां ने ते जरूर सिखां नूं चाहीदा है कि जिहड़ा दसवंध आ अपना उह इस तरह दीयां संस्थावां जो सिखी का प्रचार प्रसार भी करदियां ने ते जिहड़ी लोकां दी मदद भी करदियां ने उन्हां तक वह जरूर अपनी जिहड़ा दसवंध आ उह पहुंचदा करन तां कि उन्हां दा दसवंध किसी चंगे लेखे लगे ਇਹ ਹੋਰ ਵੀ ਬੜਾ ਕੁਝ ਅਸੀਂ ਦੇਖਿਆ ਪੰਜਾਬ ਦੇ ਵਿੱਚ ਜਿਹੜਾ ਇਹ ਦਸਵੰਧ ਦੀ ਰੀਤ ਆ ਜਿਹੜੀ ਜਾਂ ਮੁਸ਼ਕਲ ਦੇ ਸਮੇਂ ਇੱਕ ਦੂਜੇ ਨਾਲ ਖੜਨ ਦੀ ਜਿਹੜੀ ਜਿਹੜਾ ਸੁਭਾਅ ਆ ਅਸੀਂ ਦੇਖਿਆ ਕਿ ਜਦੋਂ ਹੁਣ ਇਸ ਵਾਰ ਹੜ੍ਹ ਆਏ ਜਾਂ ਇਸ ਤੋਂ ਪਹਿਲਾਂ ਵੀ ਪੰਜਾਬ ਦੇ ਵਿੱਚ 2019 ਦੇ ਵਿੱਚ ਹੜ੍ਹ ਆਏ ਸੀ ਜਦੋਂ ਗਵਰਨਮੈਂਟ ਸਿਸਟਮ ਫੇਲ ਹੋ ਜਾਂਦਾ ਆ ਜਦੋਂ ਸਰਕਾਰਾਂ ਇਨਕਾਰੀ ਹੋ ਜਾਂਦੀਆਂ ਨੇ ਵਿਪਤਾਂ 'ਚ ਫਸੇ ਲੋਕਾਂ ਦੀ ਮਦਦ ਕਰਨ ਤੋਂ ਤਾਂ ਉਦੋਂ ਜਿਹੜਾ ਇਹੀ ਗੁਰੂ ਨਾਨਕ ਪਾਤਸ਼ਾਹ ਵੱਲੋਂ ਜਿਹੜਾ ਸਰਬੱਤ ਦੇ ਭਲੇ ਦਾ ਸੰਕਲਪ ਆ ਜਿਹੜਾ ਇੱਕ ਦੂਜੇ ਦੀ ਮਦਦ ਕਰਨ ਦਾ ਸੰਕਲਪ ਆ ਇਸ ਸੰਕਲਪ ਦੇ ਉੱਤੇ ਚੱਲਦੇ ਹੀ ਜਿਹੜੀ ਕਮਿਊਨਿਟੀ ਆ ਉਸ ਵੱਲੋਂ ਹੀ ਜਿਹੜਾ ਪੰਜਾਬ ਨੂੰ ਹਮੇਸ਼ਾ ਪੈਰਾਂ ਸਿਰ ਖੜੇ ਰੱਖਿਆ ਗਿਆ ਅਤੇ ਪੰਜਾਬ ਦਾ ਜਿਹੜਾ ਜਿਹੜੇ ਇਹ ਡਿਜ਼ਾਸਟਰਸ ਨੇ ਇਹਨਾਂ ਨੂੰ ਕੋਈ ਵੱਡੀ ਤ੍ਰਾਸਦੀ ਨਹੀਂ ਬਣਨ ਦਿੱਤਾ ਗਿਆ ਅਤੇ ਅੱਗੇ ਵੀ ਜਿਹੜਾ ਆ ਆਸ ਕਰਦੇ ਹਾਂ ਕਿ ਜਿਹੜਾ ਕਮਿਊਨਿਟੀ ਆ ਇਸੇ ਤਰ੍ਹਾਂ ਇਸ ਤਰ੍ਹਾਂ ਦੇ ਜਿਹੜੇ ਹਿਊਮੈਨੀਟੇਰੀਅਨ ਏਡ ਦੇ ਪ੍ਰੋਜੈਕਟਸ ਨੇ ਉਹਨਾਂ ਨੂੰ ਆਪਣੀ ਜਿਹੜੀ ਸ਼ਮੂਲੀਅਤ ਆ ਉਹਨਾਂ ਦੇ ਵਿੱਚ ਜਾਂ ਉਹਨਾਂ ਦਾ ਸਹਿਯੋਗ ਆ ਉਹ ਵੱਡੇ ਪੱਧਰ 'ਤੇ ਕਰਦੀ ਰਹੇਗੀ ਅਤੇ ਇਹ ਵੀ ਇੱਕ ਉਸੇ ਸੰਘਰਸ਼ ਦਾ ਉਸੇ ਲੜਾਈ ਦਾ ਹਿੱਸਾ ਆ ਜਿਹਦੇ ਵਿੱਚ ਅਸੀਂ ਜ਼ਾਲਮ ਦੇ ਖਿਲਾਫ ਜਿਹੜੀ ਟੈਰੇਨੀ ਆ ਉਹਦੇ ਖਿਲਾਫ ਕਿਸੇ ਜ਼ਾਲਮ ਹਕੂਮਤ ਦੇ ਖਿਲਾਫ ਜਿਹੜਾ ਆ ਉਹ ਲੜ ਰਹੇ ਹਾਂ ਅਤੇ ਮਜ਼ਲੂਮ ਧਿਰ ਦਾ ਦੇ ਸਹਿਯੋਗੀ ਬਣ ਰਹੇ ਹਾਂ ਅਤੇ ਅੱਜ ਦੇ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਤੇ ਅਗਲੇ ਪ੍ਰੋਗਰਾਮ ਦੇ ਵਿੱਚ ਕਿਸੇ ਹੋਰ ਮਹਿਮਾਨ ਦੇ ਨਾਲ ਕਿਸੇ ਹੋਰ ਮੁੱਦੇ ਤੇ ਤੁਹਾਡੇ ਅੱਗੇ ਹਾਜ਼ਰ ਹੋਵਾਂਗੇ ਉਦੋਂ ਤੱਕ ਰੱਬ ਰਾਖਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।